हाँ जी, सत श्रीकाल जी सारे वधिया फार्म यूट्यूब चैनल तुहाडा स्वागत है जी। किसान वीरों, अज की जी आप वीडियो बना रहे हैं पिंड सीड़ा, तहसील बटाला, तो जिला गुरदासपुर। अज की वीडियो के काफ़ी गिनती जड़िया वैडा तुम दिखाया, तो सारी वरायटी दैडा जानू दिखावे। हाँ देख सकते जिहड़ियां आ वालियां दो बछियां तुहानू दिखावांगे, ये पहले सूए जिहड़ियां गब्बना चैक पास ये तुहानू दिखाउणियां, ते दो गावां जिहड़ियां आ वालियां तुहानू चंगे रिकॉर्ड वालियां बच्चे तो बगैर तुहानू दिखावांगे, ते बाकी जिहड़ियां आ तुहानू जिहड़ियां वा दो गब्बना ते एक सूई ताजी तुहानू दिखाउणी आ। गलबात हुण आपां वीरजी हुणां नाल करदे आ, पुछदे आ सारी डिटेल। टोटल सत्त पशु आ ते सारी वक्खरी वरायटी दे आ, सोहणे पशु आ जिहड़े सारे। हाँ जी वीर जी, सत श्री अकाल जी। सत श्री अकाल वाहेगुरु जी का खालसा, वाहेगुरु जी की फतेह जी। नाम दस दे वीर जी करी अपना। मेरा नाम जी जसपाल सिंह, हाँ जी, चट्ठा सीड़ा जी, तो तहसील बटाला, जिला गुरदासपुर। जस्से ना जस्सा सीड़े वाला करके ज्यादा वज दे, जस्सा सीड़ा जिहड़ा पिंड च नाम ज्यादा चलदा। हाँ जी, हाँ जी, बपारियां ते वी इहो ही चलदा जस्सा सीड़ा। ठीक है, सारे जानदे आ हैना। किन्ना चिर हो गया काम करदे ना? काम करदे ना भाजी मैनूं 22 साल हो गए आ। अच्छा, ते साडे पापा जी वी पहलां करदे सी, उह बिहार खड़दे हुंदे सी गावां। अच्छा, बिहार बंगाल ते गावां वेचियां ने, ते पहली वार वीडियो बनाउण लगे आ। हाँ जी, हाँ जी। बाकी साडे कोल गुजरात दे गाहक साडे वीर भरा इत्थों खड़दे ने, कठियाले दे मुंडे तो खड़दे ने, होर वी मजीठे दे अमृतसर दे गाहक आउंदे ने। साडा माल ज्यादा बाहर ही जांदा है। अच्छा, इत्थे लोकल माल घट वेचदे आ अहीं। ठीक है, हुण फिर तुसीं कहिंदे कि इत्थे वी चलो काम आपां ना, इत्थे वी काम आ, वीडियो वाला काम चलिया सीगा। हां जी, वेंदी रहे लोकां दीआं तां अपणी वी गया सी बणवा दईए। अच्छा, ठीक है, चलो बना के वेखदे आ भला की चलदा काम। चलो पहली वीडियो ठीक है ना, ते पशु अपने को हमेशा इस तरह दे हुंदे? हां जी, हां जी, इस तरह दे, इस तों वी वधिया वैड़ा गबणा, मतलब गुजरात एमपी ज्यादा माल बाहर जांदा अपना तरह। ठीक है, ते करिए फिर शुरू होना आपां। शुरुआत फिर आ जिहड़ी पहले नंबर ते ही आ जिहड़ी इहदे तों ही आपां करनी, चंगे कद काठ वाली आ, ताजी सूई आ, जे थल्लेयों देख सकदे सोहणे थण हवाने दी आ। ਕਿਹੜਾ ਸੂਆ ਸੂਈ ਜੇ ਵੀਰ ਜੀ? ਇਹ ਪਹਿਲੇ ਸੂਏ ਦੇ ਵਿੱਚ ਜੀ ਛਿੱਗੀ ਦੇ ਦੰਦਾਂ ਤੋਂ। ਅੱਛਾ, ਤੇ ਦੋਵੇਂ ਕੰਨੀਆਂ ਖਲੋਤੀਆਂ ਇਹਦੀਆਂ। ਅੱਛਾ, ਚੌਥਾ ਦਿਨ ਦੀ ਅੱਜ ਸੂਈ ਨੂੰ। ਠੀਕ ਹੈ, ਤੇ 15 ਕੁ ਲੀਟਰ ਬੋਲਾ ਇਹਦੇ ਥੱਲੇ ਹੈਗਾ ਜੀ। ਅੱਛਾ, ਹਾਂਜੀ, ਕਿੰਨਾ ਦੁੱਧ ਚ ਵਾਜੂਗੀ ਇਹ? ਦੁੱਧ ਵੀਰ ਜੀ ਆਪਣੀ ਸੇਵਾ ਦਾ, ਦੁੱਧ ਦਾ ਨਹੀਂ ਅਸੀਂ ਕੋਈ ਗੱਲ ਕਰਦੇ ਵੀ ਅਸੀਂ ਜ਼ਿਆਦਾ ਫਲੰਟੀਆਂ ਨਹੀਂ ਮਾਰਦੇ। ਅੱਛਾ, ਦੁੱਧ ਆਪਣੀ ਸੇਵਾ ਦਾ ਇਹ 20-22 ਲੀਟਰ ਦੁੱਧ ਕਰ ਸਕਦੀ ਆ ਸੇਵਾ ਕਰਨਗੇ, ਜੇ ਸੇਵਾ ਨਾ ਕਰੂਗਾ ਬੰਦਾ ਤੇ 14-15 ਦੇ ਲਈ ਰਹੂਗੀ। ਠੀਕ ਹੈ, ਇਹ ਸੇਵਾ ਦੁੱਧ ਸੇਵਾ ਦਾ ਜੀ। ਖੁੱਲ ਗਿਆ ਫਿਰ ਤੋਰੀ? ਹਾਂ, ਖੁੱਲ ਕੇ ਦਿਖਾਈ, ਤੋਰ ਦਈਏ ਕਰੀਏ ਨਾ ਆਪਾਂ। ਬਾਕੀ ਚੰਗੇ ਕੱਦ ਕਾਠ ਦੀ ਆ। ਬੱਚਾ ਕੀ ਆ ਗਿਆ ਜੀ ਇਹਦੇ ਮਗਰ? ਇਹ ਬੱਚਾ ਜੀ ਮਾਂ ਜੀ, ਇਹਦੇ ਮਗਰ ਬੱਚਾ, ਤੇ ਹਵਾਨਾ ਵੀ ਚੰਗਾ ਖੁੱਲਾ ਤਿਆਰ ਕੀਤਾ, ਇਹਨੇ ਕੋਈ ਛੋਟਾ ਹਵਾਨਾ ਨਹੀਂ ਹੈ ਇਹਦੇ ਕੋਲ। ਕੁਛ ਕੁਛ ਭਲਾ ਜਿਹੜੀਆਂ ਹਵਾਨੇ ਤੇ ਜਿਹੜੀਆਂ ਪਈਆਂ ਵਾ ਜੀ, ਚੰਗੇ ਵੱਡੇ ਕੱਦ ਕਾਠ ਦੀ ਆ। ਲੈ ਜਿਓ ਜੀ, ਥੱਲੇ ਵੀ ਦੇਖ ਸਕਦੇ ਕਾਫੀ ਸੋਹਣੀ ਆ। ਕੱਦ ਕਾਠ ਵੀ ਚੰਗਾ ਤੇ ਥੱਲੇ ਵੀ ਚੰਗੀ ਆ, ਤੇ ਇਹਦਾ ਕੀ ਫਿਰ ਮੁੱਲ ਰੱਖਣਾ ਜੀ? ਵੀਰ ਜੀ ਦਾ ਮੁੱਲ ਫੋਨ ਤੇ ਕਰਾਂਗੇ ਆਪਾਂ ਗੱਲ ਜੇ ਕਿਸੇ ਵੀਰ ਨੇ। ਅੱਛਾ, ਹਾਂਜੀ, ਇਹਦਾ ਕਿਉਂ ਫੋਨ ਤੇ ਕਰਨਾ ਜੀ? ਬਾਕੀਆਂ ਦੇ ਦੱਸਣੇ ਉਤਰਾ ਸਾਹਿਬ, ਗੱਲ ਚੱਲਣ ਡਈ ਆ ਥੋੜੀ ਜੀ। ਅੱਛਾ, ਹਾਂਜੀ, ਹੋਣ ਡਿਆ ਸੌਦਾ, ਸ਼ਾਇਦ ਹੋ ਹੀ ਜਾਵੇ ਘੰਟੇ ਡੇਢ ਘੰਟੇ ਤੱਕ। ਹੁਣ ਆਪਣੇ ਡੈਡੀ ਨੂੰ ਵਿਖਾਉਣ ਵਾਸਤੇ ਲੈਣ ਗਿਆ ਮੁੰਡਾ। ਅੱਛਾ ਅੱਛਾ, ਹਾਂਜੀ, ਠੀਕ ਹੈ, ਇਹਦੀ ਮਤਲਬ ਗੱਲ ਚੱਲਣ ਡਈ ਆ ਜੀ, ਲੱਗੀ ਆ ਗੱਲ ਇਹਦੀ। ਪਰ ਫਿਰ ਵੀ ਕੋਈ ਫੋਨ ਲਾ ਕੇ ਪੁੱਛ ਲਵੇ ਹਨਾ, ਜੇ ਕਿਸੇ ਨੂੰ ਪਸੰਦ ਆਉਂਦੀ ਆ ਉਹ ਵੇਚਣ ਵਾਲੇ ਕਿ ਘਰ ਵਾਲੇ ਬੰਦੇ ਜੀ? ਨਹੀਂ, ਉਹ ਘਰ ਵਾਲੇ ਬੰਦੇ। ਅੱਛਾ, ਚਲੋ ਫਿਰ ਵੀ ਕਈ ਗੱਲਾਂ ਹੁੰਦੀਆਂ, ਕੋਈ ਪੁੱਛ ਲੈ ਹਨਾ ਫੋਨ ਕਰਕੇ, ਜੇ ਉਤਰਾ ਇਹਦਾ ਸੌਦਾ ਪੱਕਾ ਹੋਇਆ ਨਹੀਂ ਆ ਹਲੇ ਤੇ ਚੱਲਣ ਡਈ ਆ ਗੱਲ, ਤੇ ਕੋਈ ਫਿਰ ਫੋਨ ਤੇ ਵੀ ਜਿਹੜਾ ਪੁੱਛ ਸਕਦਾ ਆ। ਤੇ ਹੁਣ ਜਿਹੜੀ ਤੁਹਾਨੂੰ ਦਿਖਾਉਣੀ ਆ ਆਪਾਂ ਦੂਸਰੇ ਨੰਬਰ ਤੇ, ਇਹ ਗੱਬਨ ਤੁਹਾਨੂੰ ਦਿਖਾਉਣੀ ਆ ਆਪਾਂ। ਆਹ ਦੇਖ ਸਕਦੇ ਥਣਾਂ ਦਾ ਸਾਈਜ਼ ਗੈਪ ਇਹਦਾ ਕਾਫੀ ਚੰਗਾ ਆ, ਤੇ ਬਾਕੀ ਕੱਦ ਕਾਠ ਵੀ ਸੋਹਣਾ, ਰੰਗ ਰੂਪ ਵੀ ਸੋਹਣਾ, ਥੱਲਿਆਂ ਵੀ ਦੇਖ ਸਕਦੇ। ਇਹਨੇ ਕਿੰਨਾ ਸੂਆ ਸੋਹਣਾ ਜੀ? ਇਹ ਦੂਜੇ ਸੂਏ ਜੀ ਵੀਰ ਜੀ, ਦੂਸਰਾ ਸੂਆ ਆ, ਦੂਸਰਾ ਸੂਆ ਆ ਬੈਠਦਾ। ਤੇ ਕਿੰਨਾ ਕੁ ਦੁੱਧ ਚ ਆ ਜੀ? ਦੇਖੋ ਇਸ ਤਰ੍ਹਾਂ ਹੀ, ਮਤਲਬ ਚਵਾਚੂ ਬਹੁਤ ਵਧੀਆ ਇਹਦਾ, ਇਦਾਂ ਪਾਸ ਕੀਤੀ ਆ। ਹਾਂ, ਤੇ ਟਾਈਮ ਕਿੰਨਾ ਕੁ ਲੈ ਜੂ ਜੀ? ਟਾਈਮ ਇਹਨੇ ਹਫਤੇ ਦੇ ਅੰਦਰ ਅੰਦਰ ਸੁਗਣਾ, ਹਫਤਾ ਲੈ ਜੂਗੀ ਬਸ। ਚੰਗਾ ਹਵਾਨਾ ਭਰੂਗੀ ਵੀ ਹਨਾ, ਹਵਾਨਾ ਸਮਾਂ ਕੱਢੇਗੀ। ਤੇ ਕਿੰਨਾ ਦੁੱਧ ਚਵਾ ਜੂਗੀ? ਦੁੱਧ ਇਹ ਭਾਜੀ 17-18 ਲੀਟਰ ਕੱਢੇਗੀ। ਅੱਛਾ, 17-18 ਲੀਟਰ ਜਿਹੜਾ ਕੱਢ ਦੂਗੀ? ਹਾਂਜੀ ਹਾਂਜੀ, ਖੋਲੀਆਂ ਫਿਰ ਤੋਰੀ ਆ ਕਰੀ। ਬਾਕੀ ਥੱਲਿਓ ਚੰਗੀ ਖੁੱਲੀ ਤਿਆਰ ਹੁੰਦੀ ਆ,
बाकी कोई चंगी साम करू फिर दुध जरा वाद भी कट सकते। अज ला जाओ जी, ला जाओ। बाकी सोहनी वैड है, रंग रूप की भी जी चंकी है, कद काठ भी चंगा है। बाकी चलो जो जी वैड है जो मुल होने जी दिखाई तीसरे नंबर ते देख सकते थना का साइज गैप काफी खुले हवाने की है जी ये भी। बाकी मिल्कमेन भी चंगी लगी है, चंगे कद काठ दी है जी। तो इन्हें किनवा सूआ सुना जी? ये वीर जी तीसरे सूए सुनी जी। अच्छा तीसरा सूआ है? तीसरा सूआ जी। हाँ जी, ते ये जिन्ना तो लिया दिया पाँ वो कहते भी आप 24-25 लीटर दूध चोया वा पिछले सूए जरा दूध चोया दो सूए ना चोए आ। अच्छा ते 24-25 लीटर दूध कढ़ दी रही है आम सेवा ते। ठीक है जी, सेवा को चंगी करेगा तो वध भी दूध 27-28 लीटर भी कढ़ सकदी दूध जी। अच्छा हाँ जी, हाँ जी ठीक है। चलो नॉर्मल जरा 25-26 तक जरा चवाई जाओगे है ना? हाँ जी, हाँ जी, मुल रखना जी एदा मुल भाजी एको गल 65,000 रुपया। अच्छा माण तान कर दांगे विचो कोई 2,000 दा। हाँ जी। अच्छा हाँ जी, चलो फोन लावे कोई है ना मौके ते खुला हो जू माण तान लियाओ जी खोलो हाँ फिर तोरिए। बाकी हाइट जिहड़ी काफी उच्ची है इहदी हुण तक जिन्नियां तुहानूं गावां दिखाईआं सारियां वड्डियां गावां तुहानूं दिखाउंदे चंगा खुला हवाना भरूगी है भी। बाकी गाहक भी आए हैं कुछ पशु वेखन लै जो अजय ढिला ढुला हवाने च काफ़ी आ सोन तकर हवाना चंगा तैयार करना इन्हें। बाकी जेडे वीर समझे उन्होंने आप ही जरा पशु पछाण कर लेनी है एक बार ढिला ढुला चेक करा दे अपनी चौथे नंबर बच्चे तो बगैर बच्चे तो बगैर गांजी भाजी ਇਹ ਗਾਂ ਨਾ ਬੰਦੇ ਨੇ ਲਈ ਸੀ ਠੰਡਾ ਰਾਜ ਆਪਣਾ ਵੀਰ ਸੀ ਸਾਡਾ ਹਾਂਜੀ ਹਾਂਜੀ ਉਹਨਾਂ ਨੇ 85,000 ਦੀ ਗਾਂ ਖਰੀਦੀ ਕਿਸੇ ਤੋਂ ਅੱਛਾ ਤੇ ਮੱਝਾਂ ਉਹਨਾਂ ਕੋਲ 4 ਸੀ ਉਹ ਸਾਡੇ ਕੋਲ ਮੱਝ ਲੈ ਗਏ ਨੇ ਠੀਕ ਹੈ ਤੇ ਉਹਨਾਂ ਵਿੱਚ ਦੇਤੀ ਕਹਿੰਦੇ ਵੀ ਮੱਝਾਂ ਮਾਰਦੀਆਂ ਨੇ ਗਾਂ ਨੂੰ ਮੱਝਾਂ ਮਾਰਦੀਆਂ ਹਾਂਜੀ ਮੱਝਾਂ ਮਾਰ ਠੀਕ ਹੈ ਉਹਨਾਂ ਇਹ ਦੇਤੀ ਇਹ ਗਾਂ ਮਹੀਨਾ ਹੋ ਗਿਆ ਇੱਕ ਬਣੀ ਨੂੰ 4 ਮਹੀਨੇ ਹੋ ਗਏ ਜੇ ਸੂਈ ਨੂੰ 4 ਮਹੀਨੇ ਸੂਈ ਨੂੰ ਹੋਏ ਆ ਹਾਂਜੀ 14 ਲੀਟਰ ਦੁੱਧ ਜੇ ਇਹਦੇ ਕੋਲ ਅੱਛਾ ਹਾਂਜੀ ਠੀਕ ਹੈ 14 ਲੀਟਰ ਦੁੱਧ ਤਿਆਰ ਹੈਗਾ ਤੇ ਮਹੀਨਾ ਗਾਂ ਬਣੀ ਨੂੰ ਵੀ ਹੋ ਗਿਆ ਮਹੀਨਾ ਹੋ ਗਿਆ ਜੇ ਬਣੀ ਨੂੰ ਤੇ ਸੱਜਰ ਨੇ ਕਿੰਨਾ ਸੀਮਨ ਲਵਾਇਆ ਸੀਗਾ चंगे रिकॉर्ड की मुल जी भाजी 45,000 रुपया जी 40,000 रुपये 40,000 दे दोगे दुध मौके ते 14 लीटर हां 14 लीटर चवा के दो टाइम ले अपने घर खड़ के तसल्ली करके ठीक है जी। चलो जी खोलो हां फिर तोड़ दिए इन्हें भी थाना एदे भी एक करी लागे तो देख सकते जी। बाकी मिल्कमेन काफी मोटी लगी है ते थाना दा साइज गैप देख सकते तोरो जी भी इन्हें भी। बाकी हाइट जिहड़ी एदे भी काफी चंगी है चंगे खुले ढांचे की है जी दुध मौके से जरा वा 14 लीटर तैयार है। चेहरा भी देख सकते चंगा है 3500 का टीका जो कहते कि इन भराया वा वशी वाला टीका कहते भराया गाड़ी इन तो बोली नहीं है दोबारा तो 4 महीने जोड़े सुई में होए है हूँ एक वैड तुम होर बच्चे तो बगैर तुम दिखाई है दसिए विद्या आप बारे। हाँ जी, विद्या
ਚੌਗੀ ਜੇ ਵੱਛੀ ਪਹਿਲਣਾ। ਅੱਛਾ ਜੀ, ਇਹ ਆਪਣੇ ਗਵਾਂਢੋਂ ਖਰੀਦੀ ਹੈ ਬਿਲਕੁਲ। ਠੀਕ ਹੈ, ਤੇ ਇਹਦੇ ਥੱਲੇ 16 ਲੀਟਰ ਦੁੱਧ ਜੇ ਤੋਲਵਾ ਕੰਡੇ ਤੇ ਤੋਲਵਾ ਉਹਨਾਂ ਦੁੱਧ ਸਾਨੂੰ ਦੋ ਡੰਗ ਚੋ ਕੇ ਦਿੱਤੀ ਹੈ। ਅੱਛਾ, ਤੇ ਗੱਭਣ ਵੀਰ ਕੋ ਮੰਗਦੇ ਹਾਂ ਵੱਛੀ, ਉਹਨੇ ਦਿੱਤੀ ਨਹੀਂ ਸਾਨੂੰ। ਅੱਛਾ, ਉਦੋਂ ਕਹਿੰਦਾ ਸੀ ਘਰ ਚੋਣੀ ਆ ਤਾਂ ਹੁਣ ਇੱਕ ਵੈੜ ਉਹਦੇ ਘੋਰ ਸੂਤੀ ਉਹਨੇ ਦਿੱਤੀ ਹੈ। ਠੀਕ ਹੈ, ਤੇ ਇਹ ਬਿਲਕੁਲ ਗਵਾਂਢੋਂ ਲਈ ਆਪਣੇ। ਕਿੰਨਾ ਚਿਰ ਹੋਇਆ ਇਹਨੂੰ ਸੂਈ ਨੂੰ? ਇਹਨੂੰ ਸੂਈ ਨੂੰ 40 ਤੋਂ 45 ਦਿਨ ਦੇ ਵਿੱਚ ਵਿੱਚ ਹੈਗੇ। ਅੱਛਾ, ਜੇ ਸਵਾ ਕੁ ਮਹੀਨੇ ਦੇ ਲੱਗੇ ਬੰਨੇ ਸੂਈ ਨੂੰ ਹੋਇਆ ਵਾ। ਹਾਂਜੀ, ਜ਼ਿਆਦਾ ਪੁਰਾਣਾ ਨਹੀਂ ਹੈ। ਬੱਚਾ ਇਹਦਾ ਉਦੋਂ ਹੀ ਸੂਦੀ ਦਾ ਮਰ ਗਿਆ। ਅੱਛਾ ਜੀ, ਠੀਕ ਆ। ਤੇ ਦੁੱਧ ਮੁੱਕ ਤੇ 16 ਲੀਟਰ ਆ। 16 ਲੀਟਰ, ਹਾਂਜੀ ਹਾਂਜੀ, ਚਵਾ ਕੇ ਲਏ ਕੋਈ ਦੋ ਡੰਗ ਤੇ ਮੂੰਹ ਚਾਰ ਦੰਦ। ਚਾਰ ਦੰਦ, ਹਾਂਜੀ। ਤੇ ਇਹਦਾ ਕੀ ਮੁੱਲ ਜੇ? ਮੁੱਲ ਇਹਦਾ ਵੀਰ ਜੀ 45,000 ਆ। ਅੱਛਾ, 40,000 ਦੀ ਦੇਣੀ ਹੈ ਵੱਛੀ। ਇਹ ਵੀ 40,000 ਦੀ ਦੇਣੀ ਹੈ। ਹਾਂਜੀ ਹਾਂਜੀ, ਮਾਨ ਤਰ ਮੁੱਕ ਤੇ ਹੋ ਜਾਊਗਾ। ਖੋਲੋ ਹਾਂ ਫਿਰ ਤੋਲ ਦੀਏ। ਥਾਨ ਇਹਦੇ ਤਾਂ ਦਿਖਾ ਦਈਏ, ਬਿਲਕੁਲ ਦੂਰ ਦੂਰ ਥਾਨ ਜਿਹੜਾ ਇਹਦਾ ਵੀ ਲੱਗਾ ਆ। ਚੰਗੀ ਮਿਲਕ ਮੇਨ ਆ ਜਿਹੜੀ ਇਹਦੀ ਵੀ। ਬਾਕੀ ਕੱਦ ਕਾਠ ਦੀ ਇਹ ਵੀ ਚੰਗੀ ਆ। ਲੈ ਜਾਓ ਜੀ। ਉਸ ਤਰ੍ਹਾਂ ਵੀ ਸਾਂਭੀ ਸੁੰਭੀ ਚੰਗੀ ਆ। ਜਾਨ ਚ ਆ ਪੂਰੀ ਫੁਰਤੀ ਚ। ਬਾਕੀ ਇਹਨੂੰ 1.25 ਮਹੀਨਾ ਜਿਹੜਾ ਕਹਿੰਦੇ ਕਿ ਸੂਈ ਨੂੰ ਹੋਇਆ ਵਾ। ਹਾਂ, ਦੇ ਸਕਦੇ ਥੱਲਿਓ। ਬਾਕੀ ਹੁਣ ਜਿਹੜੀਆਂ ਵੈੜਾਂ ਤੁਹਾਨੂੰ ਦੋ ਤੁਹਾਨੂੰ ਗੱਭਣਾ ਦਿਖਾਉਣੀਆਂ ਵਾ, ਇਹਨਾਂ ਵੀ ਠਾ ਦਿਓ ਜੀ ਇੱਕ ਦੀ। ਪਹਿਲਾਂ ਕਾਲੀ ਬਾਰੇ ਪੁੱਛ ਲੈਂਦੇ ਹਾਂ। ਹਾਈਟ ਜਿਹੜੀ ਇਹਨਾਂ ਦੀ ਪੂਰੀਆਂ ਵੱਡੀਆਂ ਗਾਵਾਂ ਜਿੱਡੀ ਆ, ਜਿੱਡੀਆਂ ਬਾਕੀ ਓਡੀਆਂ ਹੀ ਇਹ ਆ। ਆਪਣੇ ਘਰ ਆ ਕੇ ਚੈੱਕ ਕਰਵਾਈਆਂ ਨੇ। ਅੱਛਾ, ਉਹਨਾਂ ਕਿਹਾ ਵੀ ਘਰ ਜਾ ਕੇ ਤਸੱਲੀ ਕਰਕੇ ਤੇ ਫੇਰ ਤੁਸੀਂ ਪੈਸੇ ਦਿਓ, ਬਾਅਦ ਚ ਦਿੱਤੇ ਨੇ। ਅੱਛਾ, ਹਾਂਜੀ, ਇਹ 6 ਮਹੀਨਿਆਂ ਦੀ ਗੱਭਣੇ ਚੈੱਕ ਕਰਵਾ ਲਿਆ ਹੁਣ ਤੁਸੀਂ ਘਰੇ ਆ। ਠੀਕ ਆ। ਤੇ ਇਹਦੇ ਮਾਂ ਦਾ ਦੁੱਧ ਦਾ ਪਤਾ ਜੇ ਕੁਛ? ਵੀਰ ਜੀ, ਉਸ ਤੱਕ ਨਹੀਂ ਅਸੀਂ ਪਹੁੰਚੇ ਹੈਗੇ, ਆਪਾਂ ਤਾਂ ਇਹਦੀ ਨਸਲ ਵੇਖ ਕੇ ਲੈਂਦੀ ਆ। ਅੱਛਾ, ਹਾਂਜੀ ਹਾਂਜੀ। ਇਹ ਕਿੰਨੇ ਕੁ ਦੁੱਧ ਵਾਲੀ? ਬਰੀਡ ਵਾਲੀ ਵੱਛੀ ਆ, ਵਧੀਆ ਵਾ, ਮਤਲਬ ਕੱਦ ਕਾਠ ਵੀ ਚੰਗਾ, ਥਾਨ ਚੰਗਾ ਵਾ, ਤੇ ਜਾਤ ਨਸਲ ਵਧੀਆ, ਠੰਡੀ ਸੀਲ ਵੱਛੀ ਆ। ਹਾਂਜੀ ਹਾਂਜੀ, ਖੋਲੋ ਹਾਂ ਫਿਰ ਤੋੜ ਦੀ। ਜਿਹੜਾ ਸਿਆਣਾ ਬੰਦਾ ਉਹ ਤਾਂ ਵੇਖ ਹੀ ਲੈਂਦਾ ਜੀ। ਹਾਂਜੀ ਹਾਂਜੀ, ਉਹ ਤੇ ਡੰਗਰ ਦਾ ਰੰਗ ਰੂਪ ਵੀ ਵੇਖ ਕੇ ਦੱਸ ਦਿੰਦਾ ਵਾ ਵੀ ਕਿੰਨੇ ਕੁ ਦੁੱਧ ਵਾਲਾ ਵਾ। ਇਹ ਤੇ ਗੱਲ ਤੁਹਾਡੀ ਸਹੀ ਜੀ। ਬਾਕੀ ਹਵਾਨਾ ਇਹ ਵੀ ਪਹਿਲੇ ਸੂਹੇ ਚੰਗਾ ਭਰੂਗੀ। ਮੂੰਹ ਜਿਹੜੀ ਚਾਰ ਦੰਦ ਦੱਸਦੇ ਆ। ਕੱਦ ਕਾਠ ਜਿਹੜਾ ਕਾਫੀ ਉੱਚਾ ਵਾ ਇਹਦਾ, 6 ਮਹੀਨਿਆਂ ਦੀ ਗੱਭਣ ਜਿਹੜੀ ਚੈੱਕ ਪਾਸ ਦੱਸਦੇ ਆ। ਲੈ ਜਾਓ, ਬੰਨ ਦਿਓ ਜੀ। ਸਾਂਭੀ ਸੁੰਭੀ ਚੰਗੀ ਹੈ, ਵੈੜ ਚੰਗੀ ਆ। ਬਾਕੀ ਕੋਈ ਵੀਰ ਇੱਥੇ ਆ ਗਿਆ ਆਪਣੀ ਵੇਖ ਚੱਕ ਕੇ ਖੜੇ। ਤੇ ਇਹਦਾ ਵੀਰ ਜੀ ਕਾਲੀ ਦਾ ਫਿਰ ਕੀ ਮੁੱਲ ਜੇ? ਇਹਦਾ ਮੁੱਲ ਵੀਰ ਜੀ 30,000 ਰੁਪਇਆ ਲੈਣਾ ਜੀ। ਅੱਛਾ, 30,000 ਲੈਣਾ ਜੀ। ਵੇਖੋ ਕਿਸਾਨਾਂ ਵੀਰਾਂ ਨੂੰ ਇਹ ਸਮਝਣਾ ਚਾਹੀਦਾ ਵੀ ਆਪਾਂ 55,000-50,000 ਦੇ ਠੇਕੇ ਤੇ ਪੈਲੀ ਲੈਨੇ ਆ। ਹਾਂਜੀ ਹਾਂਜੀ, ਉਹ ਸਾਲ ਬਾਅਦ ਜਾ ਕੇ ਸਾਨੂੰ 20,000 ਰੁਪਇਆ ਨਫਾ ਦੇਗੀ। ਹਾਂਜੀ ਹਾਂਜੀ, ਤੇ ਇਹ ਸਾਨੂੰ 3 ਮਹੀਨਿਆਂ ਜੇ 20-25,000 ਰੁਪਇਆ ਇਹ ਛੱਡ ਜੇਗੀ। ਹਾਂਜੀ, ਇਹ ਤੇ ਗੱਲ ਹੈ ਜੀ। 50,000 ਦੀ ਵੈੜੀ 55,000 ਦੀ ਵਿੱਚੀ ਵਿਕ ਜੇਗੀ, ਤਿਆਰ ਚੰਗੀ ਤਿਆਰ ਹੋਣੀ ਆ। ਹੁਣ ਵੀ ਢਿੱਲਾ ਢੁੱਲਾ ਹਵਾਨੇ ਜੇ ਚੰਗੀਆਂ ਹਨਾ। ਬਾਕੀ ਕੋਈ ਵੀਰ ਇੱਥੇ ਆ ਕੇ ਵੇਖ ਕੇ ਖੜੇ ਆ, ਦੇ ਸਕਦੇ ਚੰਗੀ ਝੋਲੀ ਦਿਖਣ ਦੀ ਇਹਦੇ ਥੱਲੇ। ਬਾਕੀ ਥਾਣਾ ਵੀ ਦੂਰ ਦੂਰ ਲੱਗਾ ਵਾ, 6 ਮਹੀਨਿਆਂ ਦੀ ਆ ਜਿਹੜੀ ਇਹ। ਤੇ ਹੁਣ ਇੱਕ ਜਿਹੜੀ ਆ ਇੱਕ ਦੋਂਦੀ ਵੈੜ ਆ, ਇਹ ਵੀ ਤੁਹਾਨੂੰ ਦਿਖਾਉਣੀ ਆ। ਹਾਈਟ ਲੈਂਥ ਇਹਦੀ ਵੀ ਕਾਫੀ ਚੰਗੀ ਆ ਤੇ ਰੰਗ ਰੂਪ ਦੀ ਜਿਹੜੀ ਕਾਫੀ ਸੋਹਣੀ ਆ, ਬਹੁਤ ਸੋਹਣੀ। ਥਾਣੇ ਇਹਦੇ ਵੀ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦੇ ਆ। ਬਾਕੀ ਡਰਦੀਆਂ ਸਾਡੇ ਕੋਲ ਥੋੜੀਆਂ ਥੋੜੀਆਂ। ਇਹ ਕਿੰਨੇ ਚਿਰ ਦੀ ਗੱਭਣ ਚੈੱਕ ਪਾਸ? ਵੀਰ ਜੀ 3 ਮਹੀਨਿਆਂ ਦੀ ਗੱਭਣ ਜੇ ਚੈੱਕ ਪਾਸ ਆ। ਚੈੱਕ ਆਪਣੇ ਕੋਲ ਕਰਵਾਈਏ। ਅੱਛਾ, ਹਾਂਜੀ, ਠੀਕ ਆ। ਇੱਕੋ ਘਰ ਚੋਂ ਲੈਂਦੀਆਂ ਦੋਵੇਂ? ਇੱਕੋ ਘਰ ਚੋਂ, ਹਾਂਜੀ ਹਾਂਜੀ, ਠੀਕ ਹੈ। ਖੋਲੀਆਂ ਫਿਰ ਤੋਰ ਦਈਏ ਕਰੀ ਨਾ, ਫਿਰ ਇਹਦਾ ਮੁੱਲ ਆਪਾਂ ਦੱਸਦੇ। ਆ ਦੇਖ ਸਕਦੇ ਰੰਗ ਰੂਪ ਦੀ ਜਿਹੜੀ ਕਾਫੀ ਸਾਫ ਹੈ ਵੀ, ਤੇ ਕੱਦ ਕਾਠ ਵੀ ਜਿਹੜਾ ਚੰਗਾ। ਬਾਕੀ ਜਿਹੜਾ ਕੋਈ ਵੀਰ ਇੱਥੇ ਆਊਗਾ ਪਸੰਦ ਜ਼ਰੂਰ ਆਊਗੀ। ਸੋਹਣੀਆਂ ਵੈੜਾਂ ਵਾ ਇਹ, ਜਿਹੜੀ ਮੂੰਹ ਦੋ ਦੰਦ ਦੱਸਦੇ ਆ। ਬਾਕੀ ਗਾਹਣ ਹਵਾਨਾ ਜਿਹੜਾ ਚੰਗਾ ਭਰੂਗੀ, ਹੁਣ ਤੋਂ ਗਾਹਣ ਜਿਹੜਾ ਹਵਾਨਾ ਕਾਫੀ ਲੰਮਾ ਖਿੱਚਿਆ।
ਇਹ ਦੋਂਦੀ ਜੇ ਵੀਰ ਜੀ ਹਾਂ ਜੀ ਹਾਂ ਜੀ ਦੋਂਦੀ ਵੀਰ ਜੀ ਦੰਦ ਵਿਖਾ ਨਾ ਦਈਏ ਦੇਖ ਕੇ ਹਾਂ ਜੀ ਦੰਦ ਦੇਖ ਸਕਦੇ ਜੀ ਆ ਦੇ ਸਾਦੇ ਜੇ ਪਿਓਰ ਦੋ ਦੰਦ ਆ ਜਿਹੜੇ ਛੱਡ ਦੇ ਵੀਰ ਜੀ ਤੇ ਇਹਦਾ ਕੀ ਮੁੱਲ ਜੇ ਵੀਰ ਜੀ ਫਿਰ ਇਹਦਾ ਮੁੱਲ ਵੀਰ ਜੀ ਲੈਣ ਦੇਣ ਵਾਲੀ ਗੱਲ 25000 ਰੁਪਇਆ ਲੈਣਾ ਅੱਛਾ ਇਹਦਾ 25000 ਲੈਣਾ 25000 ਰੁਪਇਆ ਜੇ ਦੋਵੇਂ ਇਕੱਠੀਆਂ ਕੋਈ ਲੈ ਜਾਏਗਾ ਵੀਰ ਤੇ 50000 ਦੀਆਂ ਦੋਵੇਂ ਦੇ ਦਾਂ ਅੱਛਾ ਫਿਰ 25000 ਦੀ ਦੇ ਦੋਗੇ ਹਾਂ ਜੀ 50000 ਬਾਕੀ ਚਲੋ ਜਿਹੜੇ ਹਿਸਾਬ ਨਾਲ ਬਾਕੀ ਜਦੋਂ ਆਪਾਂ ਇਹੋ ਜਿਹਾ ਵੜਾ ਤਿਆਰ ਕਰਦੇ ਆ ਖਰਚਾ ਵੀ ਉਦੋਂ ਜਿਹੜਾ ਕਾਫੀ ਆ ਜਾਂਦਾ ਖਰਚਾ ਵੀ ਆ ਜਾਂਦਾ ਕਾਫੀ ਵੇਖੋ ਜੀ ਦਾਦਾ 15-15000 ਦੇ ਬੱਚਿਆਂ ਦੇ ਖਰਚਾ ਆ ਜਾਂਦਾ ਕਿਉਂਕਿ ਪਾਈਏ ਫੀਡ ਪਾਈਏ ਪੂਰੀ ਸਾਂਭੀਆਂ ਚੰਗੀਆਂ ਵਾ ਇਹ ਕੋਈ ਲਿਸੀਆਂ ਨਹੀਂ ਆ ਰਾਜੀ ਆ ਪੂਰੀਆਂ ਦੋਵੇਂ ਹਨਾ ਜਾਤ ਨਸਲ ਵਾਲੀਆਂ ਵਾ ਦੁੱਧ ਇਹ ਮਤਲਬ 20 ਤੋਂ ਪਲੱਸ ਹੀ ਕੱਢਣਗੀਆਂ 20 ਤੋਂ ਪਲੱਸ ਵਾਲੀਆਂ ਹੀ ਆ ਜਿਹੜੀਆਂ ਬੱਚੀਆਂ ਨੇ ਚੰਗੀ ਹੈ ਬੱਚੀ ਵੇਖੋ ਕਿੱਡੀ ਸੋਹਣੀ ਜਾਤ ਨਸਲ ਪੂਰੀ ਕੰਨ ਗੋਲ ਵਧੀਆ ਪਿਓਰ ਠੀਕ ਹੈ ਜੀ ਤੇ ਹਾਂਜੀ ਹੋਰ ਕੁਝ ਕਹਿਣਾ ਵੀਰ ਜੀ ਫਿਰ ਬਸ ਵੀਰ ਜੀ ਇਹੋ ਹੀ ਕਹਿਣਾ ਵਾ ਤੇ ਵੀਰਾਂ ਭਰਾਵਾਂ ਨੂੰ ਜਿਹਨੇ ਡੰਗਰ ਲੈਣਾ ਆਪਣੀ ਤਸੱਲੀ ਕਰਕੇ ਲਓ ਬੜੀ ਮਿਹਨਤ ਨਾਲ ਪੈਸੇ ਬਣਦੇ ਆ ਤੇ ਵੇਚਣ ਵਾਲੇ ਵਪਾਰੀਆਂ ਨੂੰ ਵੀ ਕਹਿਣਾ ਵੀ ਤੁਸੀਂ ਦੁੱਧ ਸਹੀ ਦੱਸੋ ਹਾਂਜੀ ਹਾਂਜੀ ਇਹ ਤਾਂ ਗੱਲ ਸਹੀ ਸਹੀ ਤਰੀਕੇ ਨਾਲ ਡੰਗਰ ਵੇਚੋ ਜਿਹੜੇ ਕਿਸਾਨ ਵੀ ਬਚੇ ਰਹਿਣ ਸਾਰੇ ਸਾਰੇ ਇੱਕ ਦੂਜੇ ਨਾਲ ਜੁੜੇ ਆ ਹਾਂਜੀ ਜੁੜੇ ਆ ਸਹੀ ਤਰੀਕੇ ਨਾਲ ਕੰਮ ਚੱਲੇ ਤੇ ਸਹੀ ਤਰੀਕੇ ਨਾਲ ਕੰਮ ਚੱਲੇ ਹਾਂਜੀ ਹਾਂਜੀ ਉਹਨਾਂ ਮਤਲਬ ਗੱਲ ਹੋਏ ਵੀ ਦੁੱਧ 10 ਲੀਟਰ ਹੋਏ ਤਾਂ ਅਸੀਂ 15 ਲੀਟਰ 16 ਲੀਟਰ ਦੱਸ ਦਿੰਦੇ ਆ ਹਾਂਜੀ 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 ਕੰਮ ਗਲਤ ਹੋ ਜਾਂਦੇ ਨੇ ਫਿਰ ਵਪਾਰੀਆਂ ਸਾਰਿਆਂ ਦੀ ਬੇਇੱਜ਼ਤੀ ਹੁੰਦੀ ਹੈ ਹਾਂਜੀ ਹਾਂਜੀ ਤੇ ਸਹੀ ਤਰੀਕੇ ਨਾਲ ਕੰਮ ਕਰੋ ਠੀਕ ਹੈ ਵੀਰ ਜੀ ਬਹੁਤ ਬਹੁਤ ਧੰਨਵਾਦ ਜੀ ਬਾਕੀ ਪਸ਼ੂ ਜਿਹੜੇ ਵੀਰ ਜੀ ਹੁਣ ਟੋਟਲ 7 ਬਕਾਊ ਕੀਤੇ ਆ ਬਾਕੀ ਕੋਈ ਵੀਰ ਇੱਥੇ ਆ ਕੇ ਆਪਣੀ ਤਸੱਲੀ ਕਰੇ ਪਸੰਦ ਕਰੇ ਚੈੱਕ ਪਾਸ ਕਰਕੇ ਫਿਰ ਆਪਣਾ ਪਸ਼ੂ ਖੜੇ ਜੀ ਹਾਂਜੀ ਦੋਸਤੋ ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।